ਸਤਿ ਸ਼੍ਰੀ ਅਕਾਲ ਜੀ। ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਹੁਣ ਇੱਕ ਬੁਆਏ ਬੱਚੇ ਦੇ ਮਾਤਾ ਪਿਤਾ ਬਣ ਚੁੱਕੇ ਹਾਂ। ਮੈਂ ਬਲਵਿੰਦਰ ਸਿੰਘ, ਮੇਰੀ ਪਤਨੀ ਦਾ ਨਾਮ ਸਰਬਜੀਤ ਕੌਰ। ਅਸੀਂ ਖੰਨੇ ਦੇ ਰਹਿਣ ਵਾਲੇ ਹਾਂ, ਜ਼ਿਲ੍ਹਾ ਲੁਧਿਆਣਾ। ਤੇ ਤਕਰੀਬਨ ਸਾਡੇ ਵਿਆਹ ਨੂੰ 9 ਸਾਲ ਹੋ ਚੁੱਕੇ ਨੇ। ਅਜੇ ਤੱਕ ਸਾਡੇ ਕੋਲ ਕੋਈ ਬੇਬੀ ਕਨਸੀਵ ਨਹੀਂ ਹੋਇਆ ਸੀਗਾ। ਅਸੀਂ ਦਿੱਲੀ ਆਰਮੀ ਹਸਪੀਟਲ, ਏਮਸ ਤੇ ਹੋਰ ਬਹੁਤ ਸਾਰੇ ਹਸਪੀਟਲਾਂ ਦੇ ਵਿੱਚ ਟ੍ਰੀਟਮੈਂਟ ਕਰਵਾਇਆ, ਲੇਕਿਨ ਸਾਨੂੰ ਕਿਸ ਤੋਂ ਵੀ ਬੱਚੇ ਦੀ ਜਿਹੜੀ ਆ ਉਹ ਖੁਸ਼ੀ ਪ੍ਰਾਪਤ ਨਹੀਂ ਹੋਈ। ਫਿਰ ਇੱਕ ਦਿਨ ਮੈਂ ਤਕਰੀਬਨ ਚਾਈਨਾ ਬਾਰਡਰ ਦੇ ਨਜ਼ਦੀਕ ਸੀਗਾ, ਉੱਥੇ ਕਾਫੀ ਮੈਂਟਲੀ ਹਰਾਸ ਹੋਣ ਦੇ ਬਾਵਜੂਦ ਵੀ ਮੈਂ ਪਾਠ ਕਰਦਾ ਰਿਹਾ ਮੋਬਾਈਲ ਤੋਂ। ਤਾਂ ਤੁਰੰਤ ਮੈਨੂੰ ਮੋਬਾਈਲ ਤੇ ਫੇਸਬੁੱਕ ਦੇ ਥਰੂ ਮੈਸੇਜ ਆਇਆ ਹੈ। ਇਹਨਾਂ ਦੇ ਹਸਪੀਟਲ ਦੀ ਡਾਕਟਰ ਸਮੀਤਾ IVF ਸੈਂਟਰ ਦੀ ਐਡ ਆਈ, ਜਿਸ ਤੋਂ ਮੈਂ ਇਹਨਾਂ ਨਾਲ ਕੰਟੈਕਟ ਕੀਤਾ ਤੇ ਇਹਨਾਂ ਦੇ ਸਟਾਫ ਨੇ ਮੈਨੂੰ ਪੂਰਾ ਕੋਆਪਰੇਟ ਕੀਤਾ ਤੇ ਅਸੀਂ ਟ੍ਰੀਟਮੈਂਟ ਸ਼ੁਰੂ ਕੀਤਾ। ਟ੍ਰੀਟਮੈਂਟ ਸ਼ੁਰੂ ਕਰਨ ਤੋਂ ਬਾਅਦ ਜੀ ਤਕਰੀਬਨ ਸਾਡਾ ਟ੍ਰੀਟਮੈਂਟ 2-3 ਮਹੀਨੇ ਚੱਲਿਆ। ਉਸ ਤੋਂ ਬਾਅਦ ਕਨਸੀਵ ਹੋ ਗਿਆ ਜੀ ਸਾਡਾ 24 ਦਸੰਬਰ ਨੂੰ, ਤੇ 2 ਸੈਪਟੰਬਰ ਨੂੰ ਸਾਡਾ ਬੁਆਏ ਬੇਬੀ ਹੋਇਆ। ਤੇ ਮੈਂ ਡਾਕਟਰ ਸਮੀਤਾ ਡਾਕਟਰ ਇੰਦਰਪ੍ਰੀਤ ਪਾਲ ਜੀ, ਜਿਨ੍ਹਾਂ ਨੂੰ ਆਪਣਾ ਰੱਬ ਮੰਨਦਾ ਜੀ, ਇਹਨਾਂ ਨੇ ਸਾਨੂੰ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਦਿੱਤੀ ਹੈ। ਤੇ ਮੈਂ ਸਾਰੇ ਨਿਸੰਤਾਨ ਦੰਪਤੀਆਂ ਨੂੰ ਇਹੀ ਰਿਕਮੈਂਡ ਕਰੂੰਗਾ ਕਿ ਉਹ ਇਸ ਹਸਪੀਟਲ ਵਿੱਚ ਜ਼ਰੂਰ ਵਿਜ਼ਿਟ ਕਰਨ ਤੇ ਆਪਣੀਆਂ ਦੁਨੀਆ ਭਰ ਦੀਆਂ ਖੁਸ਼ੀਆਂ ਇੱਥੋਂ ਲੈ ਕੇ ਜਾਣ। ਠੀਕ ਹੈ ਜੀ। ਤੇ ਇੱਥੋਂ ਦਾ ਸਟਾਫ ਬਹੁਤ ਵਧੀਆ, ਸੌਫਟ ਸਪੋਕਨ, ਕੋਆਪਰੇਟਿਵ ਹੈ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਝਿਜਕਣ ਦੀ ਲੋੜ ਨਹੀਂ ਹੈਗੀ। ਹਰ ਤਰੀਕੇ ਨਾਲ ਇਹ ਸਪੋਰਟ ਕਰਦੇ ਨੇ, ਹੈ ਨਾ। ਹਰ ਪਾਸਿਓਂ ਤੁਹਾਨੂੰ ਖੁਸ਼ੀ ਮਿਲੇਗੀ ਜੀ। ਥੈਂਕ ਯੂ।